ਬੱਕਰੇ ਦਾ ਬਾਈ 18,000 ਰੁਪਇਆ ਲੱਗ ਚੁੱਕਿਆ, ਦੇਖ ਸਕਦੇ ਤੁਸੀਂ ਬਹੁਤ ਘੈਂਟ ਬੱਕਰਾ, ਚਿੱਟੇ ਨੰਗ ਦਾ ਨੋਗਰਾ। ਤੇ ਆਹ ਭਾਈਆਂ ਨੇ ਲਿਆ 18,000 ਰੁਪਇਆ ਲਾਇਆ, ਦਿਖਾਉਣੇ ਸੁਣੇ ਕਿੰਨੇ ਬੰਦੇ ਇਕੱਠੇ ਹੋਏ ਖੜੇ ਨੇ ਤੇ ਤੁਸੀਂ ਬੱਕਰਾ ਵਾਲਾ ਦੇਖਦਾ ਲਾਗੇ ਬੱਕਰੇ ਤੇ19 ਦਾ18,000 ਰੁਪਇਆ ਮੰਗ ਰਿਹਾ। ਬੱਕਰਾ ਬਹੁਤ ਸੋਹਣਾ ਹੈ, ਦੇਖ ਸਕਦੇ ਤੁਸੀਂ ਚਿੱਟਾ ਨੋਕਰਾ ਬੱਕਰਾ। ਉਹ ਆ ਗਿਆ ਬਾਈ ਨਿੰਮੇ ਦਾ ਬੱਕਰਾ, ਇਹ 19,000 ਦੀ ਗੱਲ ਹੋਈ ਹੈ, 18,000 ਮੈਂ ਉੱਥੇ ਕਿਹਾ ਸੀ 18 ਨਹੀਂ ਕਿਹਾ। ਪੋਤੇ ਵਰਗਾ ਤਾਂ ਹੈਗੀ ਹੈ, ਬੇਨਤੀ ਨੀ ਮੈਂ ਕਰਾਉਂਦਾ ਯਾਰ, ਕਮਾਲ ਦੀ ਗੱਲ ਹੈ ਮਿੱਠੂ, ਤੂੰ ਮੇਰੀ ਗੱਲ, ਤੂੰ ਗੋਸ਼ਤ ਕਿੰਨਾ ਕਹਿੰਦਾ ਜੋ ਹੁਣ ਮੇਰਾ ਗੋਸ਼ਤ ਗੁੱਸੂ ਜਾ ਫੇਰ 1000 ਰੁਪਏ ਜਾ ਮੈਂ ਬੰਨਾ ਯਾਰ, 300 ਰੁਪਏ ਨੂੰ ਤੈਨੂੰ ਮੈਂ ਇਥੋਂ ਬੱਕਰਾ ਜੇ ਖੋਪੇ ਵਰਗਾ ਦਵਾ ਕੇ ਲਿਉਂ, ਚੱਲ ਇਹ ਤਾਂ ਫਿਰ 1000 ਰੁਪਏ ਕਿਲੋ ਪੈ ਜੂ, ਫੇਰ 1000 ਰੁਪਏ ਮੈਂ ਦੇ ਨਾ, ਉਹ ਦੇਖੀ ਕੋਈ ਪਤਾ ਕਿ ਪੈਸੇ ਘੱਟ ਲੱਗੇ ਨੇ, ਪੈਸੇ ਪੂਰ ਲੱਗੇ ਬੱਕਰੇ ਦੇ 1000 ਰੁਪਏ ਮੈਂ 550 ਨੂੰ ਖੋਪੇ ਵਰਗਾ ਦਵਾ ਦੂੰ ਬੱਕਰਾ, ਤੇਰੇ ਸਾਹਮਣੇ ਹੱਥ ਲਾ ਦੀ ਵੀ ਆਹ ਬਣਵਾ ਦੇ ਉਹ ਬਣਾ ਦੂੰ ਜਾ, ਨਾਲੇ ਨਾਲੇ ਇੰਨੇ ਬੰਦੇ ਨੇ ਕੋਈ ਕਹਿੰਦਾ ਵੀ ਬੱਕਰੇ ਘੱਟ ਲੱਗੇ ਨੇ ਪੈਸੇ, ਤੇ 200 ਸਾਰੇ ਬੰਦੇ ਖੜਦੇ ਨੇ ਨਾ, ਪਤਾ ਨਹੀਂ 18,000 ਰੁਪਇਆ ਬਹੁਤ ਲਾਤਾ ਮਿੱਟੂ, ਗੋਸ਼ਤ ਦੇਖ ਲੈ ਕਿੰਨਾ ਮਿੱਟੂ, ਉਹ ਤਾਂ ਨਹੀਂ ਮਰਜ਼ੀ ਆ ਦੇਖ ਤੱਕਾ ਕੋਈ ਨਾ ਭਾਈ, ਆ ਤਾਂ ਤੁਹਾਡੀ ਮਰਜ਼ੀ ਆ, ਤੁਸੀਂ ਨਹੀਂ ਬਹੁਤ ਹੁੰਦਾ 18,000 ਕੋਈ ਬੁੱਕਲ ਦੀ ਗੋਲੀ ਬਣਾਉਣਾ ਸਾਰੇ ਬੰਦੇ ਕੋਈ ਕਹਿ ਕੇ ਦਿਖਾ ਦੇ, ਕਿਹੜਾ ਕੋਈ ਬੰਦਾ ਜਿਹਨੇ ਹੋਰ ਨਾ ਪਤਾ ਕੇ ਲੈ ਲੈ ਨਾ, ਤਾਂ ਕੋਈ 18 ਕਹਤਾ 18 ਦੇ ਲੱਗ ਗਏ ਫਿਰ ਅਸੀਂ ਤਾਂ ਕਿਹਾ ਸੀ ਬੱਕਰਾ ਬੱਜ ਗਿਆ ਨਾ, ਹੁਣ ਬੱਕਰਾ ਬੱਜ ਗਿਆ, ਹੁਣ ਤੁਸੀਂ ਬੱਕਰਾ ਬੰਨਤਾ, ਹੁਣ ਬੱਕਰਾ ਵਿਕਦਾ ਨਹੀਂ ਹੈਗਾ ਇਹ, ਨਹੀਂ ਬੱਕਰਾ ਬੰਨਤੇ ਹੁਣ 18,000 ਦਿਆ, ਹੁਣ 18,000 ਦੇ ਆ ਗਏ ਪਹਿਲਾਂ 19,000 ਕਹਿ ਕੇ ਲੈਂਦਾ, 18,000 ਰੁਪਇਆ ਲਾਇਆ, 18 ਦੇਖ ਵਗ ਗਏ।